ਖਤਰਾ ਦੇ ਵਿੱਚ ਮੈਂ ਹਾਂ ਤੁਹਾਡੇ ਨਾਲ ਗੁਰਪ੍ਰੀਤ ਸਿੰਘ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਉਸ ਖਤਰੇ ਦੀ ਜੋ ਕਿ ਤੁਹਾਡੇ ਬੱਚਿਆਂ ਦੇ ਉੱਤੇ ਮੰਡਰਾ ਰਿਹਾ। ਜੀ ਹਾਂ, ਜੇਕਰ ਤੁਹਾਡੇ ਬੱਚੇ ਛੋਟੇ ਨੇ ਅਤੇ ਸਕੂਲ ਜਾਂਦੇ ਨੇ ਤਾਂ ਖਬਰਦਾਰ ਹੋ ਜਾਓ, ਤੁਹਾਡੇ ਬੱਚੇ ਤੇ ਕਿਸੇ ਦੀ ਨਜ਼ਰ ਹੋ ਸਕਦੀ ਹੈ। ਉਸ ਬਲੈਕਮੇਲਰ, ਉਹ ਬਲੈਕਮੇਲਰ ਤੁਹਾਡੇ ਬੱਚੇ ਲਈ ਖਤਰਾ ਹੈ, ਉਹ ਬੱਚੇ ਨੂੰ ਆਪਣੇ ਜਾਲ 'ਚ ਫਸਾ ਕੇ ਸ਼ਿਕਾਰ ਬਣਾ ਸਕਦਾ, ਕਿਉਂਕਿ ਅੰਬਾਲਾ ਪੁਲਿਸ ਨੇ ਜੋ ਖੁਲਾਸਾ ਕੀਤਾ ਹੈ ਉਹ ਹੈਰਾਨ ਕਰਨ ਵਾਲਾ ਹੈ। ਅੰਬਾਲਾ ਪੁਲਿਸ ਦੇ ਹੱਥੇ ਚੜਿਆ ਇੱਕ ਅਜਿਹਾ ਸ਼ਖਸ ਜੋ ਨਾਬਾਲਗ ਬੱਚਿਆਂ ਦੀ ਮਦਦ ਨਾਲ ਨਾਬਾਲਗਾਂ ਨੂੰ ਹੀ ਆਪਣਾ ਸ਼ਿਕਾਰ ਬਣਾਉਂਦਾ ਸੀ ਅਤੇ ਲੱਖਾਂ ਲੁੱਟ ਲੈਂਦਾ ਸੀ। ਕਿਵੇਂ, ਇਹ ਰਿਪੋਰਟ ਦੇਖੋ। ਅੰਬਾਲਾ ਪੁਲਿਸ ਦੀ ਗ੍ਰਿਫਤ ਚ ਇਸ ਨੌਜਵਾਨ ਦੀ ਉਮਰ ਚਾਹੇ ਛੋਟੀ ਹੈ, ਪਰ ਇਸ ਦੇ ਜੋ ਇਲਜ਼ਾਮ ਨੇ ਉਹ ਬੇਹੱਦ ਗੰਭੀਰ ਨੇ। ਪੁਲਿਸ ਨੇ 22 ਸਾਲ ਦੇ ਮੌਂਟੀ ਰਾਣਾ ਨਾਮ ਦੇ ਇੱਕ ਨੌਜਵਾਨ ਨੂੰ ਬਲੈਕਮੇਲ ਕਰਨ ਦੇ ਇਲਜ਼ਾਮ ਚ ਗ੍ਰਿਫਤਾਰ ਕੀਤਾ ਅਤੇ ਮੌਂਟੀ ਦੇ ਇਲਜ਼ਾਮ ਨੇ ਬੱਚਿਆਂ ਨੂੰ ਬਲੈਕਮੇਲ ਕਰਨ ਦੇ ਅਤੇ ਬਦਲੇ 'ਚ ਲੱਖਾਂ ਰੁਪਏ ਦੀ ਮੰਗ ਕਰਨ ਦੇ। ਪਰ ਇਸ ਪੂਰੀ ਖੇਡ ਦਾ ਪਰਦਾਫਾਸ਼ ਉਸ ਵੇਲੇ ਹੋਇਆ ਜਦ ਇੱਕ ਬੱਚੇ ਦੇ ਮਾਂ ਬਾਪ ਨੇ ਪੁਲਿਸ 'ਚ ਸ਼ਿਕਾਇਤ ਕੀਤੀ। ਪੁਲਿਸ ਦੇ ਮੁਤਾਬਕ ਇਸ ਗੈਂਗ ਨੇ ਅੰਬਾਲਾ ਦੇ ਵਪਾਰੀ ਦੀ 7ਵੀਂ ਕਲਾਸ 'ਚ ਪੜ੍ਹਨ ਵਾਲੇ ਬੱਚੇ ਨੂੰ ਪਹਿਲਾਂ ਬਲੈਕਮੇਲ ਕਰ ਆਪਣੀ ਜਾਲ 'ਚ ਫਸਾਇਆ ਅਤੇ ਫਿਰ 3 ਮਹੀਨਿਆਂ 'ਚ ਉਸ ਤੋਂ ਤਕਰੀਬਨ 8 ਲੱਖ ਰੁਪਏ ਹੜਪ ਲਏ। ਪਰ ਜਦ ਮਾਮਲਾ ਪੁਲਿਸ ਤੱਕ ਪਹੁੰਚਿਆ ਤਾਂ ਪੂਰਾ ਸੱਚ ਸਾਹਮਣੇ ਆ ਗਿਆ। ਛੋਟੇ ਬੱਚੇ ਕਹਤੇ ਹੀ ਹਮਾਰਾ ਸਰਦਾਰ ਹੈ, ਉਹ ਫਿਰ ਵੀਡੀਓ ਦਿਖਾਤੇ ਹੈਂ, ਦੇਖ ਹਮਾਰੇ ਸਰਦਾਰ ਨੇ ਜੋ ਹੈ ਇਨਕੋ ਪੀਟ ਦੀਆ, ਉਸ ਬੱਚੋਂ ਮਨ ਮੇਂ ਡਰ ਪੈਦਾ ਕਰਨਾ, ਔਰ ਇਹ ਅਗਰ ਤੂੰ ਤੂਨੇ ਇਹ ਕੰਮ ਨਹੀਂ ਕੀਆ ਤੋ ਤੇਰੇ ਕੋ ਵੀ ਮਾਰ ਦੇਂਗੇ। ਉਹ ਲੜਕੀ ਹੈ, ਉਸ ਉਹ ਲੜਕੀ ਜੋ ਹੈ ਫੋਟੋ ਵਗੈਰਾ ਜੋ ਹੈ ਖਿਚਵਾ ਲੈਣਾ, ਔਰ ਫਿਰ ਬੱਚੇ ਕਾ ਐਸਾ ਹੀ ਦਿਮਾਗ ਹੋਤਾ ਹੈ, ਠੀਕ ਹੈ ਤੇਰੇ ਮੰਮੀ ਪਾਪਾ ਕੋ ਦਿਖਾ ਦੂੰਗੀ ਮੈਂ, ਤੂੰ ਗਲਤ ਹੈ, ਉਸ ਟਾਈਪ ਸੇ ਯੂਜ਼ ਕਰਕੇ, ਔਰ ਫਿਰ ਘਰ ਕਾ ਸਾਰਾ ਸਮਾਨ ਧੀਰੇ ਧੀਰੇ ਮੰਗਵਾ ਲੈਣਾ ਕਿ ਬਈ ਤੂੰ ਅਬ 1 ਲੱਖ ਰੁਪਏ ਲਿਆ, ਤੁਹਾਡੇ ਘਰ ਮੇਂ ਜਿਤਨੇ ਪੈਸੇ ਪੜੇ ਹੈ ਚੈਨ ਹੈ ਉਹ ਲਿਆ, ਤੋ ਇਸ ਟਾਈਪ ਸੇ ਉਸ ਬੱਚੇ ਸੇ ਧੀਰੇ ਧੀਰੇ ਚੀਜ਼ ਮੰਗਵਾਉਣਾ, ਐਸਾ ਹੀ ਕੰਮ ਇਸਮੇ ਹੁਆ ਥਾ। ਇਲਜ਼ਾਮ ਨੇ ਕਿ ਮੌਂਟੀ ਰਾਣਾ ਨੇ ਆਪਣੇ 2 ਨਾਬਾਲਗ ਸਾਥੀਆਂ ਦੇ ਨਾਲ ਮਿਲ ਕੇ ਇੱਕ ਗੈਂਗ ਬਣਾਇਆ ਸੀ ਅਤੇ ਫਿਰ ਉਹਨਾਂ ਨਾਬਾਲਿਗ ਸਾਥੀਆਂ ਦੇ ਸਹਾਰੇ ਉਹ ਬੱਚਿਆਂ ਨੂੰ ਆਪਣਾ ਸ਼ਿਕਾਰ ਬਣਾਉਂਦਾ ਸੀ। ਫਿਲਹਾਲ ਪੁਲਿਸ ਨੇ ਮੌਂਟੀ ਰਾਣਾ ਨੂੰ ਗ੍ਰਿਫਤਾਰ ਕਰਕੇ 3.5 ਲੱਖ ਰੁਪਏ ਬਰਾਮਦ ਕਰ ਲਏ ਨੇ। ਪੁਲਿਸ ਨੇ 3.5 ਲੱਖ ਰੁਪਏ ਕੱਲ ਰਿਕਵਰ ਕਰ ਲਈ ਇਸ, ਠੀਕ ਹੈ, ਆਜ ਇਸਕੋ ਅਭੀ ਹਮ ਪੇਸ਼ ਕਰੇਂਗੇ ਔਰ ਉਸਕੇ ਬਾਅਦ ਹਮ ਰਿਮਾਂਡ ਲੇਂਗੇ। ਇਸ ਗਿਰੋਹ ਦਾ ਸਰਗਨਾ ਤਾਂ ਪੁਲਿਸ ਦੇ ਸ਼ਿਕੰਜੇ ਵਿੱਚ ਹੈ ਅਤੇ ਹੁਣ ਪੁਲਿਸ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਇਹ ਗਿਰੋਹ ਆਖਰ ਕਿੰਨੇ ਬੱਚਿਆਂ ਨੂੰ ਆਪਣਾ ਸ਼ਿਕਾਰ ਬਣਾ ਚੁੱਕਾ ਹੈ। ਪਰ ਅੰਬਾਲਾ ਤੋਂ ਸਾਹਮਣੇ ਆਇਆ ਇਹ ਮਾਮਲਾ ਕੋਈ ਪਹਿਲਾ ਮਾਮਲਾ ਨਹੀਂ ਹੈ, ਅਜਿਹੇ ਕਈ ਮਾਮਲੇ ਪਹਿਲਾਂ ਵੀ ਸਾਹਮਣੇ ਆ ਚੁੱਕੇ ਨੇ ਜਿੱਥੇ ਸ਼ਾਤਰ ਬਦਮਾਸ਼ ਆਪਣੀ ਐਸ਼ ਅਤੇ ਆਰਾਮ ਦੇ ਲਈ ਬੱਚਿਆਂ ਨੂੰ ਸ਼ਿਕਾਰ ਬਣਾਉਂਦੇ ਨੇ। ਅਜਿਹੇ 'ਚ ਜ਼ਰੂਰਤ ਹੈ ਖਬਰਦਾਰ ਰਹਿਣ ਦੀ, ਕਿਉਂਕਿ ਕਿਸੇ ਦੀ ਨਜ਼ਰ ਤੁਹਾਡੇ ਬੱਚਿਆਂ ਤੇ ਵੀ ਹੋ ਸਕਦੀ ਹੈ। ਅਮਨ ਕੁਮਾਰ ਦੇ ਨਾਲ ਬਿਊਰੋ ਰਿਪੋਰਟ, ਜ਼ੀ ਮੀਡੀਆ, ਅੰਬਾਲਾ। ਬੱਚੇ ਜੋ ਕਿ ਸਾਡੇ ਦੇਸ਼ ਦਾ ਭਵਿੱਖ ਨੇ ਉਹ ਖਤਰੇ 'ਚ ਹੈ, ਤਾਂ ਇੱਧਰ ਦੇਸ਼ ਦਾ ਅਰਥਚਾਰਾ ਵੀ ਖਤਰੇ 'ਚ ਹੈ। ਅਗਲਾ ਖੁਲਾਸਾ ਵੀ ਅੰਬਾਲਾ ਤੋਂ ਹੀ ਹੋਇਆ, ਜਿੱਥੇ ਪੁਲਿਸ ਨੇ ਜਾਲੀ ਕਰੰਸੀ ਲੈ ਕੇ ਜਾ ਰਹੇ ਇੱਕ ਗਿਰੋਹ ਦਾ ਪਰਦਾਫਾਸ਼ ਕੀਤਾ ਅਤੇ ਲੱਖਾਂ ਦੀ ਜਾਲੀ ਕਰੰਸੀ ਬਰਾਮਦ ਕੀਤੀ। ਮੇਜ਼ ਤੇ ਪਏ ਹਰੇ ਹਰੇ ਨੋਟ ਇੱਕ ਵੱਡੀ ਸਾਜ਼ਿਸ਼ ਦਾ ਹਿੱਸਾ ਨੇ। ਉਹ ਸਾਜ਼ਿਸ਼ ਜਿਸ ਦੇ ਨਾਲ ਦੇਸ਼ ਦੇ ਆਰਥਿਕ ਢਾਂਚੇ ਨੂੰ ਵੱਡੀ ਸੱਟ ਪਹੁੰਚਾਈ ਜਾ ਸਕੇ। ਹੁਣ ਇਹਨਾਂ ਨੋਟਾਂ ਨੂੰ ਜ਼ਰਾ ਗੌਰ ਨਾਲ ਵੇਖੋ। ਵੇਖਣ 'ਚ ਭਲੇ ਅਸਲੀ ਨੋਟ ਦੀ ਤਰ੍ਹਾਂ ਲੱਗਦੇ ਨੇ, ਪਰ ਹਕੀਕਤ ਇਹ ਹੈ ਕਿ ਇਹ ਨੋਟ ਨਕਲੀ ਨੇ ਅਤੇ ਨੋਟ ਬਰਾਮਦ ਹੋਏ ਨੇ ਇਹਨਾਂ 5 ਮੁਲਜ਼ਮਾਂ ਤੋਂ ਜਿਨ੍ਹਾਂ ਨੂੰ ਅੰਬਾਲਾ ਪੁਲਿਸ ਨੇ ਦਬੋਚਿਆ। ਪੁਲਿਸ ਨੇ ਨਕਲੀ ਨੋਟ ਸਪਲਾਈ ਕਰਨ ਵਾਲੇ ਇਸ ਗਿਰੋਹ ਦੇ ਕੋਲੋਂ 1,500 ਅਤੇ 100 ਰੁਪਏ ਦੇ ਕਈ ਨੋਟ ਬਰਾਮਦ ਕੀਤੇ ਨੇ, ਜਿਨ੍ਹਾਂ ਦੀ ਕੀਮਤ 15,00,600 ਰੁਪਏ ਹੈ। ਪੁਲਿਸ ਦੇ ਮੁਤਾਬਕ ਗਿਰੋਹ ਦਾ ਸਰਗਨਾ ਸਾਬੂਦੀਨ ਹੈ, ਜੋ ਆਪਣੇ ਬੇਟੇ ਦੇ ਨਾਲ ਮਿਲ ਕੇ ਇੱਕ ਗੋਰਖ ਧੰਦਾ ਚਲਾ ਰਿਹਾ ਸੀ। 15,00,600 ਨੋਟ ਬਰਾਮਦ ਕੀਏ ਹੈ ਔਰ ਅਭੀ ਪੁੱਛਤਾਛ ਕੀ ਜਾ ਰਹੀ ਹੈ, ਇਸਕਾ ਰਿਮਾਂਡ ਲਿਆ ਜਾਏਗਾ। ਰਿਮਾਂਡ ਕੇ ਬਾਅਦ ਜੋ ਤੱਥੇ ਸਾਹਮਣੇ ਆਏਗੇ ਉਸ ਹਿਸਾਬ ਸੇ ਕਾਰਵਾਈ ਕੀ ਜਾਏਗੀ। ਇਸਮੇ ਕਈ ਚੀਜ਼ੇ ਉਜਾਗਰ ਹੋ ਸਕਤੀ ਹੈ, ਉਜਾਗਰ ਤੋ ਤੱਥੇ ਸਾਹਮਣੇ ਆ ਸਕਤੇ ਹੈ, ਬਹੁਤ ਬੜੇ ਜਿਸੇ ਕਾਮਯਾਬੀ ਔਰ ਹਾਸਿਲ ਹੋ ਸਕਤੀ ਹੈ ਹਮਾਰੇ ਕੋ, ਔਰ ਇਸਕੇ ਲੀਏ ਹਮਾਰੀ ਟੀਮ ਨੇ ਬੜਾ ਅੰਬਾਲਾ ਪੁਲਿਸ ਨੇ ਬਹੁਤ ਅੱਛਾ ਕਾਮ ਕੀਆ ਹੈ। ਇਹ ਰੈਕਟ ਦਿੱਲੀ ਸੇ ਚਲਾ ਹੁਆ ਥਾ, ਦਿੱਲੀ ਮੇ ਹੀ ਇਨਕਾ ਸਰਗਨਾ ਥੇ, ਇਹ ਸਾਦਬੂਦੀਨ ਔਰ ਇਨਕਾ ਜੋ ਸਾਹਿਦ, ਇਹ ਬਾਪ ਬੇਟਾ ਹੈ ਦੋਨੋਂ, ਔਰ ਇਸ ਚੀਜ਼ ਕੋ ਯੇ ਬਨਾਤੇ ਥੇ ਨੋਟੋਂ ਕੋ ਔਰ ਆਗੇ ਸਪਲਾਈ ਕਰਤੇ ਥੇ। ਪੁਲਿਸ ਦੇ ਮੁਤਾਬਕ ਲੋਚਨ ਭਟਾਚਾਰਿਆ ਨਾਮ ਦਾ ਸ਼ਖਸ ਇਹਨਾਂ ਲੋਕਾਂ ਨੂੰ ਨੇਪਾਲ ਦੇ ਕਾਠਮਾਂਡੂ ਤੋਂ ਨੋਟ ਸਪਲਾਈ ਕਰਦਾ ਸੀ ਅਤੇ ਲੋਕ ਭਾਰਤ ਵਿੱਚ ਆ ਕੇ ਵੱਖ-ਵੱਖ ਸੂਬਿਆਂ 'ਚ ਇਹਨਾਂ ਨੂੰ ਅੱਗੇ ਸਪਲਾਈ ਕਰਦੇ ਸੀ। ਫਿਲਹਾਲ ਪੁਲਿਸ ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਨਕਲੀ ਨੋਟ ਤਿਆਰ ਕਿੱਥੇ ਕੀਤੇ ਜਾਂਦੇ ਸੀ ਅਤੇ ਇਸ ਗਿਰੋਹ 'ਚ ਆਖਰ ਕੌਣ-ਕੌਣ ਸ਼ਾਮਲ ਹੈ। ਅਕਿਊਜ਼ਡ ਯੂਪੀ ਕੇ ਹੈ, 3 ਹਰਿਆਣਾ ਕੇ ਹੈ, ਅੰਬਾਲਾ ਕੇ ਹੈ,
और इनका बड़ा तगड़ा नेटवर्क है और ये नकली नोट का काफ़ी टाइम से काम कर रहे थे। नेपाल वगैरह में भी सप्लाई करते थे और कई स्टेटों में भी सप्लाई करते थे। हमने दो अक्यूज अरेस्ट किए थे, उनकी इंटरोगेशन पे कई चीजें आई थी, उसके बाद आज इन्फॉर्मेशन थी कि ये अम्बाला में नकली नोट लेके आ रहे हैं। पुलिस के मुताबिक ये गिरोह गरीब लोगों नु एक नोट दे बदले तीन नोट देने का लालच दे के ये नोट अगे फैलाउंदा सी अते काफी समय तो एक काला कारोबार किया जा रहा सी। इनके कई एजेंट बने हुए थे जो ये गरीब तबका टाइप है, जो लेबर क्लास है उसमें ये सप्लाई करते थे। एक नोट जैसे कि 1000 का नोट है उसकी जगह उसको 3 नकली नोट मिलते थे, वो आगे मार्केट में इसको कर देते थे। और इसके अलावा हमारे पास 500 के, 1000 के और इस तरह के 100 के नोट बरामद किए हैं लोगों से। नकली करेंसी का काला कारोबार पूरे देश से अपनी जड़ा फैला रहा है। हालांकि इसे रोक लगाने के लिए तमाम कोशिशें की जा रही है, पर लगातार सामने आ रहे जय मामले साबित कर रहे ने कि सुरक्षा एजेंसियां नु होर ज्यादा अलर्ट होने की जरूरत है। अमन कपूर दे नाल ब्यूरो रिपोर्ट, जी मीडिया, अंबाला। रुख अगले खुलासे दा करदे आ। पहला उन्होंने चाल बछाया, फिर उन्होंने शिकार फसाया, ते फिर शुरू हुई ब्लैकमेलिंग दी खेड। जी हां, शातर औरतां ते उन्हां दे एक साथी नु इन्हां सनसनीखेज इल्जामां दे हेठ गिरफ्तार किया गया। कितों हुई ब्लैकमेलर औरतों की गिरफ्तारी, किवें उन्होंने चाल बिछा के एक शख्स नू बनाया ब्लैकमेलिंग का शिकार, तुसी भी देखो। वह विछाउंदी सी जा, फिर वह फसाउंदी सी शिकार, अते बाद विच हुंदी सी ब्लैकमेलिंग। रोहतक पुलिस ने एक अजिहे रैकेट का पर्दाफाश किया जो लोगों नू लुटता सी। पुलिस की गिरफ्त में आए यह मुलजम उसे गैंग का हिस्सा ने। रैकेट की महिला मैंबर शिकार को फसाउंदी सी अते फिर उन्होंने ब्लैकमेल करते, फिर रुपए की डिमांड की जाती। इस शातिर गैंग का पर्दाफाश उस वेले होया जो एक शख्स ने पुलिस को इन बदमाशों के खिलाफ रिपोर्ट दर्ज करवाई। पीड़ित का इल्जाम है एक महिला ने पहला उसे मिलने बुलाया अते फिर रेप का मामला दर्ज करवाने की धमकी दी। क्या कह रहे थे, किस चीज को? ये कह रहे थे कि आप जो है फलानी औरत के साथ रेप करना चाहो थे और हम करने दी थी। कितने पैसे मांगे थे? 25,000। पुलिस ने जाल बिछा के पहला एक मुलजम को गिरफ्तार किया, फिर दो औरतों भी गिरफ्तार कर लिया। हमारे को टीम तैयार गठित करके उस मानसो पार्क में रेड मारी, जो मौका से एक लड़का सुमेर को गिरफ्तार किया गया, जो दो औरतें मौका से भागने में कामयाब हो गई। जो दिनांक 28/11/15 को दो औरतें को, दोनों औरतों को गिरफ्तार किया गया है, जो उनको आज पेश अदालत किया जाएगा। 33 जारी है। हुण इस मामले तो पुलिस नूं कई होर अहम राज भी बेपरदा होण दी उम्मीद है। पुलिस यह भी पता लगाउण दी कोशिश कर रही है कि इस ग्रोह च सिर्फ ये तीन लोग ही ने जां इन्हां दे होर भी साथी ने, पर मासूम चेहरे दी आड़ च रोज कई खतरनाक शलावियां नूं अंजाम दित्ता जांदा सी अते कई लोग बदनामी दी डर तों अजिहे चालबाजां दी शिकायत भी नहीं करदे सन। अते इसी तरह कई लोग औरतां दे खिलाफ वध रहे अपराधां नूं रोकण दे लई बनाए कानूनां दा गलत इस्तेमाल कर लोकां नूं ठग रहे ने। हुण गल करदे आं उस खतरे की जो तुहाडी मेहनत की कमाई अते तुहाडे घर ते मंडरा रहा है। सोनीपत के एक पौश इलाके की वारदात ने इलाके च दहशत फैला दी है, क्योंकि रात के वेले आए लुटेरिया ने मालक नूं बंधक बना के लखां लुट ले अते बड़ी आसानी दे नाल फरार भी हो गए। शहर का पौश इलाका सैक्टर 14, पर इत्थे भी बेखौफ लुटेरिया का खौफ वेखण नूं मिलिया। वारदात सोनीपत की है जिथे एक ठेकेदार के इस घर में लुटेरिया ने लखां की लुट को हथियारों के दम से अंजाम दिता। लुटेरिया ने उस वेले घर निशाना बनाया जदों घर में ठेकेदार किशन लाल इकला से। उदों ही अणपछाते बदमाशा ने घर की घंटी बजाई और जिवें ही किशन लाल ने बूहा खोलिया तो उदा ही उन्होंने उसते हमला करके उसनों बंदी बना लिया और घर में रखी 50,000 नकदी, सोने चांदी के गहने, मोबाइल और LCD चोरी कर लिया। लुटेरिया ने तकरीबन एक घंटे तक घर में चोरी की वारदात को अंजाम दिता। सारा सामान लेके फरार हो गए। जैसे ही मैंने ये जाली का दरवाजा खोला, बाहर 5-6 आदमी इकट्ठे खड़े हुए थे। जैसे ही मैंने दरवाजा खोला ही था, मेरे को पकड़ के बाहर खींच दिया और उसी टाइम दोनों साइड मेरे जो है ना पिस्टल कानों के ऊपर लगा दी। फिर वो पिस्टल ही जो है ना मेरे जेके मारे माथा जोर से सिर में मारी या मारी, वहीं बाकी किसी ने घुस्से मुक्के कहीं कुछ कुछ मारा, वहीं मेरे को गिर गया, वहीं खूनम खून होकर मैं गिर गया। वहां जाके मैंने कहा भाई इसकी ये पड़े हैं, इस कागज के नीचे ये मेरे पैसे पड़े हुए हैं, निकालो। मैंने ही अपने हाथ से उसको निकाल के 50,000 रुपए थे मैंने उनको दे दिए। फिलहाल ठेकेदार का ड्राइवर मुंशी पुलिस के शक के घेरे ने
अजे पुलिस पूछगिछ कर रही है पर अजे तक मुजरमा के बारे में कोई पुख्ता सबूत हाथ नहीं लगे ने दावा किया जा रहा है कि छेती ही लुटेरे पुलिस की गिरफ्तारी छोड़गे इस संबंध में CIA SIT और एक टीम पुलिस चौक की एक स्पेशल स्टाफ की चार टीमें गठित करके अज्ञात के खिलाफ FIR दर्ज कर जल्दी ही इसमें CCTV कैमरे की मदद से डॉग स्क्वाड फिंगरप्रिंट और FSL की टीम मौके पर बुलाई थी जिनकी मदद से जल्दी आरोपियों को गिरफ्तार करके कर लिया जाएगा लुटेरे पूरी प्लानिंग नाल घर विच वड़े अजे शायद उन्होंने पहला तो ही पता सी कि इस वेले घर विच एको ही बंदा है जिसनों आसानी नाल लुटिया जा सकता है अजिहे च शक किसी जानकार वल जाना लाजमी है पर लुट दी इस वारदात ने इलाके दे सुरक्षा व्यवस्था ते भी सवाल खड़े कर दिते ने अजे लुटेरियां दे बुलंद हौसले पुलिस दे दावे ते वादियां दी हवा कट रहे ने राजेश खत्री जी मीडिया सोनीपत सोनीपत दे विच तां बदमाश सफल हो गए पर जींद दे इक व्यापारी दे घर वड़े बदमाश असफल हो गए पर जदों असफल होके भज्जण लगे तां वारदात CCTV च कैद हो गई तस्वीरां भावें ही CCTV च कैद होईआं पर मुलजम अजे पुलिस दी गिरफ्त तों बाहर ने ਘਰ ਦੀ ਛੱਤ ਤੋਂ ਕੁੱਦ ਕੇ ਭੱਜ ਰਹੇ ਨਾ ਨੌਜਵਾਨਾਂ ਨੂੰ ਵੇਖ ਕੇ ਅੰਦਾਜ਼ਾ ਲਗਾਉਣਾ ਮੁਸ਼ਕਲ ਨਹੀਂ ਕਿ ਇੱਥੇ ਕੁਝ ਗੜਬੜ ਹੈ ਹੜਬੜੀ ਨਾਲ ਛੱਤਾਂ ਤੋਂ ਕੁੱਦ ਰਹੇ ਨੌਜਵਾਨ ਲੁੱਟ ਦੇ ਇਰਾਦੇ ਨਾਲ ਇਸ ਘਰ 'ਚ ਵੜੇ ਸੀ ਜੀਨ 'ਚ ਰਾਤ ਦੇ ਤਕਰੀਬਨ 2 ਵਜੇ 4 ਨਕਾਬਪੋਸ਼ ਹਥਿਆਰਬੰਦ ਲੁਟੇਰੇ ਇੱਕ ਵਪਾਰੀ ਦੇ ਘਰ ਵੜੇ ਘਰ 'ਚ ਦਾਖਲ ਹੋਣ ਤੋਂ ਬਾਅਦ ਬਦਮਾਸ਼ ਪਹਿਲਾਂ ਬੱਚਿਆਂ ਦੇ ਕਮਰੇ 'ਚ ਗਏ ਕਮਰੇ 'ਚ ਕੀਮਤੀ ਸਮਾਨ ਲੱਭਣ ਤੋਂ ਬਾਅਦ ਲੁਟੇਰਿਆਂ ਨੇ ਕਮਰੇ ਨੂੰ ਤਾਲਾ ਲਗਾ ਕੇ ਕਮਰੇ ਨੂੰ ਬੰਦ ਕਰ ਦਿੱਤਾ ਅਤੇ ਚਾਬੀ ਆਪਣੇ ਕੋਲ ਰੱਖ ਲਈ ਪਰ ਇਸ ਦੌਰਾਨ ਘਰ 'ਚ ਮੌਜੂਦ ਮਹਿਲਾ ਦੀ ਨੀਂਦ ਖੁੱਲ ਗਈ ਮਹਿਲਾ ਨੇ ਆਪਣੇ ਘਰ 'ਚ ਲੋਕਾਂ ਨੂੰ ਵੇਖ ਕੇ ਆਪਣੇ ਗੁਆਂਢੀਆਂ ਨੂੰ ਫੋਨ ਕੀਤਾ ਪਰ ਜਦ ਤੱਕ ਗੁਆਂਢੀ ਪਹੁੰਚੇ ਬਦਮਾਸ਼ ਘਰ ਦੇ ਪਿਛਲੇ ਪਾਸਿਓਂ ਫਰਾਰ ਹੋ ਗਏ ਹਾਲਾਂਕਿ ਉਹਨਾਂ ਦੇ ਕਰਤੂਤ ਨਾਲ ਲੱਗੇ CCTV 'ਚ ਕੈਦ ਹੋ ਗਏ ਹਾਂ ਹਥਿਆਰ ਲੈ ਕੇ 4 ਆਦਮੀ ਆਏ ਥੇ ਪਹਿਲੇ ਤਾਂ ਉਹਨੇ ਬੱਚੋ ਕੇ ਦਰਵਾਜ਼ੇ ਕੋ ਲੋਕ ਕਰ ਦਿਆ ਚਾਬੀ ਆਪਣੇ ਸਾਥ ਲੈ ਗਏ ਉਹ ਫਿਰ ਉਹ ਇਧਰ ਆਏ ਇਧਰ ਚਾਬੀ ਟੰਗੀ ਹੋਈ ਥੀ ਉਹ ਚਾਬੀ ਉਨਕੇ ਹੱਥ ਸੇ ਨੀਚੇ ਗਿਰ ਗਈ ਨੀਚੇ ਗਿਰਤੇ ਮੇਰੀ ਜਾਬ ਖੁੱਲ ਗਈ ਮੈਨੇ ਦੇਖਾ ਇੱਕ ਆਦਮੀ ਖੜਾ ਹੋਇਆ ਥਾ ਉਸਕੇ ਹੱਥ ਮੇ ਹਥਿਆਰ ਥਾ ਚਾਕੂ ਥਾ ਜਾਂ ਕੁਛ ਪਹਿਲੇ ਸੀ ਚੀਜ਼ ਥੀ ਤੋ ਉਸਨੇ ਪਿੱਛੇ ਪਿੱਛੇ ਆ ਗਏ ਔਰ ਰਸੋਈ ਮੇ ਹੈ ਲਗਤੇ ਹੋਏ ਰਸੋਈ ਮੇ ਆ ਗਿਆ ਵਾਪਿਸ ਉੱਪਰ ਹੀ ਚਲੇ ਗਏ ਉੱਪਰ ਕੀ ਸਾਰੀ ਚਿਟਕਣੀ ਟੁੱਟੀ ਹੋਈ ਹੈ ਈਟ ਨਿਕਲੀ ਹੋਈ ਹੈ ਚੌਕਟ ਟੁੱਟੀ ਹੋਈ ਥੋੜ੍ਹੀ ਸੀ ਉੱਪਰ ਸੇ ਹੀ ਆਏ ਥੇ ਔਰ ਉੱਪਰ ਸੇ ਚਲੇ ਗਏ ਹੁਣ ਪੁਲਿਸ CCTV ਫੁਟੇਜ ਦੀ ਮਦਦ ਨਾਲ ਮੁਲਜ਼ਮਾਂ ਦੀ ਤਲਾਸ਼ ਕਰ ਰਹੀ ਹੈ ਪਰ ਰਾਤ ਦੇ ਹਨੇਰੇ 'ਚ ਆਏ ਨਾ ਬਦਮਾਸ਼ਾਂ ਦੇ ਬਾਰੇ 'ਚ ਅਜੇ ਤੱਕ ਕੋਈ ਖੁਲਾਸਾ ਨਹੀਂ ਹੋ ਸਕਿਆ ਹਮਾਰੇ ਕੋ ਬਤਾਇਆ ਕਿ ਸਭਸੇ ਪਿੱਛੇ ਸੇ 4 ਆਦਮੀ ਘੁਸੇ ਹੈ ਜੋ ਸਸਪੈਕਟਡ ਪਰਸਨ ਥੇ ਔਰ ਉਨ੍ਹੋਂਨੇ ਚੋਰੀ ਕਰਨ ਦੀ ਕੋਸ਼ਿਸ਼ ਕੀ ਹੈ ਜਿਸ ਮੇਂ ਕਿਸੇ ਕੀ ਜਾਨ ਮਾਨ ਕਾ ਕੋਈ ਨੁਕਸਾਨ ਨਹੀਂ ਹੁਆ ਹੈ CCTV ਫੁਟੇਜ ਹਮ ਵੈਰੀਫਾਈ ਕਰਾਂਗੇ ਆਦਮੀਆਂ ਨੂੰ ਢੂੰਢਣ ਦੀ ਕੋਸ਼ਿਸ਼ ਕਰਾਂਗੇ ਔਰ ਜੈਸੇ ਹੀ ਜੋ ਉਚਿਤ ਕਾਨੂੰਨ ਕਾਰਵਾਈ ਹੋਗੀ ਉਹ ਉਸਕੋ ਅਮਲ ਮੇਂ ਲਾਈ ਜਾਏਗੀ ਜਿਸ ਤਰੀਕੇ ਨਾਲ ਬਦਮਾਸ਼ਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਉਸ ਤੋਂ ਸਾਫ਼ ਹੈ ਕਿ ਬਦਮਾਸ਼ ਕਾਫੀ ਸ਼ਾਤਰ ਸੀ ਉਹ ਪੂਰੀ ਪਲੈਨਿੰਗ ਦੇ ਨਾਲ ਇੱਥੇ ਆਏ ਸੀ ਪਰ ਉਹਨਾਂ ਦੀ ਕੋਸ਼ਿਸ਼ ਸਫਲ ਨਾ ਹੋ ਸਕੀ ਫਿਲਹਾਲ ਇਸ ਵਾਰਦਾਤ ਤੋਂ ਬਾਅਦ ਇਲਾਕੇ ਦੇ ਲੋਕ ਡਰੇ ਹੋਏ ਨੇ ਅਤੇ ਛੇਤੀ ਤੋਂ ਛੇਤੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕਰ ਰਹੇ ਨੇ ਰਾਜਕੁਮਾਰ ਗੋਇਲ ਦੇ ਨਾਲ ਬਿਊਰੋ ਰਿਪੋਰਟ ਜ਼ੀ ਮੀਡੀਆ ਜੀ ਹੁਣ ਗੱਲ ਨਸ਼ੇ ਦੀ ਕਰਦੇ ਹਾਂ ਨਸ਼ਾ ਕਿਸ ਕਦਰ ਇਨਸਾਨ ਨੂੰ ਤਬਾਹ ਕਰਦਾ ਹੈ ਇਸ ਤੋਂ ਸਭ ਜਾਣੂ ਨੇ ਅਤੇ ਇਸੇ ਤਬਾਹੀ ਦੀ ਇੱਕ ਉਦਾਹਰਣ ਦੇਖਣ ਨੂੰ ਮਿਲੀ ਮਲੇਰਕੋਟਲਾ 'ਚ ਮਲੇਰਕੋਟਲਾ ਦੀ ਦਾਣਾ ਮੰਡੀ 'ਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਉੱਥੇ ਲੋਕਾਂ ਨੇ ਇੱਕ ਲਾਸ਼ ਦੇਖੀ ਇਹ ਲਾਸ਼ ਇੱਕ 28 ਵਰਿਆਂ ਦੇ ਨੌਜਵਾਨ ਦੀ ਸੀ ਅਤੇ ਲਾਸ਼ ਦੇ ਕੋਲੋਂ ਮਿਲਿਆ ਨਸ਼ਾ ਕਰਨ ਵਾਲੇ ਲਈ ਇਸਤੇਮਾਲ ਹੋਣ ਵਾਲੀਆਂ ਦਵਾਈਆਂ ਇੰਜੈਕਸ਼ਨ ਅਤੇ ਕੁਝ ਹੋਰ ਸਮਾਨ ਪੁਲਿਸ ਮੁਤਾਬਕ ਹੋ ਸਕਦਾ ਹੈ ਕਿ ਜ਼ਿਆਦਾ ਨਸ਼ਾ ਲੈਣ ਕਰਕੇ ਨੌਜਵਾਨ ਦੀ ਮੌਤ ਹੋਈ ਹੋਵੇ ਫਿਲਹਾਲ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਪਰ ਅਜੇ ਤੱਕ ਲਾਸ਼ ਦੀ ਸ਼ਨਾਖਤ ਨਹੀਂ ਹੋ ਸਕੀ ਇੱਥੇ ਦਾਣਾ ਮੰਡੀ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ ਜਿਹਦੇ ਲਈ ਅਸੀਂ ਇੱਥੇ ਆਏ ਹਾਂ ਲਾਸ਼ ਦੀ ਸ਼ਨਾਖਤ ਕਰਾਈ ਗਈ ਪਰ ਇਸ ਦੇ ਬਾਰੇ ਕੋਈ ਪ੍ਰੂਫ ਨਹੀਂ ਮਿਲਿਆ ਇਹ ਬੰਦਾ ਕਿੱਥੇ ਦਾ ਰਹਿਣ ਵਾਲਾ ਲਵੇ ਪਿਆ ਮਿਲਿਆ ਜੀ ਹਾਂਜੀ ਇਸ ਡੈੱਡ ਬੋਡੀ ਤੋਂ ਜਾਪਦਾ ਵੀ ਇਸ ਵਿਅਕਤੀ ਨੇ ਕੋਈ ਜ਼ਿਆਦਾ ਨਸ਼ਾ ਵਗੈਰਾ ਕੀਤਾ ਹੋਵੇ ਜਿਸ ਨਾਲ ਇਹਦੀ ਮੌਤ ਹੋਈ ਜਾਪਦੀ ਹੈ ਖਤਰਾ ਵਿੱਚ ਅੱਜ ਦੇ ਲਈ ਇੰਨਾ ਹੀ ਦਿਓ ਇਚਾਸਤ